ਹੈ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਜਿਹੜੀ ਹਿੰਦੀ ਆ ਗਿਆ ਜੀ ਉਸਨੂੰ ਭਜਾਉਣ ਲੱਗੇ ਹੋਏ ਹਨ। ਇਹ ਜਿਹੜਾ ਸੰਗਤੀ ਵਾਲਾ ਅਤੇ ਨੰਗਲਾ ਨਹਿਰ ਦੇ ਉੱਤੇ ਛੜਕ ਹੈ ਉਸਦੇ ਉੱਪਰ ਹੈ। ਇੱਕ ਚੱਲਦੀ ਆਡੀ ਕਾਰ ਨੂੰ ਭਿਆਨਕ ਅੱਗ ਲੱਗੀ ਹੈ ਜਿਸ ਤੋਂ ਬਾਅਦ ਪੂਰੀ ਕਾਰ ਸੜ ਕੇ ਸਵਾਹ ਹੋ ਚੁੱਕੀ ਹੈ। ਕਾਰ ਦੇ ਵਿੱਚ ਦੋ ਲੋਕ ਸਵਾਰ ਸੀ, ਪਹਿਲਾਂ ਦਰਖਤ ਨਾਲ ਟਕਰਾਈ, ਉਦੋਂ ਹੀ ਇਹ ਗੱਡੀ ਅੱਗ ਦਾ ਗੋਲਾ ਬਣ ਗਈ। ਹੜਕੰਪ ਮੱਚ ਗਿਆ, ਲੋਕਾਂ ਦੇ ਵੱਲੋਂ ਆਪਣੇ ਪੱਧਰ ਤੇ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸਦੇ ਕਿ ਨਹਿਰ ਦੇ ਕੰਢੇ ਇਹ ਭਿਆਨਕ ਹਾਦਸਾ ਹੋਇਆ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਆਡੀ ਕਾਰ ਹੈ ਜਿਸ ਨੂੰ ਭਿਆਨਕ ਅੱਗ ਲੱਗੀ ਹੋਈ ਹੈ ਔਰ ਜਦੋਂ ਤੱਕ ਅੱਗ ਬੁਝਾਈ ਗਈ ਉਦੋਂ ਤੱਕ ਕਾਰ ਦਾ ਇੱਕ ਇੱਕ ਪਾਰਟ ਸੜ ਕੇ ਸਵਾਹ ਹੋ ਚੁੱਕਿਆ ਸੀ। ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਮੌਕੇ ਤੇ ਪੁੱਜੇ ਨੇ, ਇਸ ਕਾਰ ਦੇ ਵਿੱਚ ਦੋ ਲੋਕ ਸਵਾਰ ਸੀ। ਜਦੋਂ ਉਹਨਾਂ ਨੇ ਅੱਗ ਦੀ ਲਾਟ ਦੇਖੀ ਤਾਂ ਇੱਕਦਮ ਕਾਰ ਦੇ ਵਿੱਚੋਂ ਭੱਜ ਕੇ ਆਪਣੀ ਜਾਨ ਬਚਾਈ। ਦੱਸਦੇ ਕਿ ਅੱਗ ਨੇ ਇਸ ਆਡੀ ਕਾਰ ਨੂੰ ਪੂਰੀ ਤਰ੍ਹਾਂ ਆਪਣੇ ਲਪੇਟ ਦੇ ਵਿੱਚ ਲੈ ਲਿਆ। ਦੱਸਦੇ ਕਿ ਦੋ ਸ਼ਖਸ ਸੰਗਰੂਰ ਤੋਂ ਲਹਿਰਾ ਗਾਗਾ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਨਹਿਰ ਦੇ ਕੰਢੇ ਇਹ ਭਿਆਨਕ ਹਾਦਸਾ ਹੋਇਆ। ਕਾਰ ਇੱਕ ਦਰਖਤ ਨਾਲ ਟਕਰਾਈ, ਉਦੋਂ ਹੀ ਉਸਨੂੰ ਭਿਆਨਕ ਅੱਗ ਲੱਗੀ। ਆਡੀ ਕਾਰ ਸੀ, ਲੱਖਾਂ ਦਾ ਨੁਕਸਾਨ ਹੋ ਗਿਆ, ਗਣੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਕਾਰ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕੀ ਹੈ। ਤਾਂ ਮੌਕੇ 'ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ ਜਿਸ ਨੇ ਇਸ ਭਿਆਨਕ ਅੱਗ 'ਤੇ ਕਾਬੂ ਪਾਇਆ। ਗਣੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਲਗਜ਼ਰੀ ਆਡੀ ਕਾਰ ਸੜ ਕੇ ਸਵਾਹ ਹੋ ਗਈ। ਸੰਗਰੂਰ ਤੋਂ ਆਏ ਸੀ ਸਰ। ਇਹ ਹਾਦਸਾ ਕਿੱਥੇ ਵਾਪਰਿਆ, ਕਿਵੇਂ ਵਾਪਰਿਆ, ਕੀ ਕਾਰਨ ਹੋਇਆ? ਇਹ ਸੰਗਤੀ ਵਾਲੇ ਅਤੇ ਨੰਗਲੇ ਦੇ ਵਿਚਕਾਰ ਹਾਦਸਾ ਵਾਪਰਿਆ। ਅਸੀਂ ਸੰਗਰੂਰ ਤੋਂ ਆਪਦੇ ਪਿੰਡ ਵੱਲ ਨੂੰ ਜਾ ਰਹੇ ਸੀਗੇ ਅਤੇ ਪਿੰਡ ਜਾਂਦੇ ਜਾਂਦੇ ਅਚਾਨਕ ਹੋ ਗਿਆ, ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਗੱਡੀ ਕਿਹੜੀ ਸੀ? ਆਡੀ ਸਰ। ਆਡੀ ਕਿਹੜਾ ਮਾਡਲ ਗੱਡੀ ਹੈ? 11 ਮਾਡਲ ਗੱਡੀ ਹੈ ਜੀ। ਦਰਖਤ 'ਚ ਲੱਗਣ ਨਾਲ ਹੋਈ ਜਾਂ ਵੈਸੇ ਅਚਾਨਕ ਅੱਗ ਲੱਗੀ ਹੈ? ਦਰਖਤ ਦੇ ਵਿੱਚ ਲੱਗੇ, ਥੋੜ੍ਹੀ ਅਚਾਨਕ ਨਾਲ ਦੀ ਨਾਲ ਅੱਗ ਲੱਗੀ ਸੀ। ਕਿੰਨੇ ਕੁ ਦੀ ਗੱਡੀ ਸੀ ਜੀ, ਕਿੰਨਾ ਕੁ ਨੁਕਸਾਨ ਹੋਇਆ ਆਪਣਾ ਜਿਹੜਾ? ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ, ਸਾਰੀ ਗੱਡੀ ਖਤਮ ਹੋ ਗਈ। ਕਿੰਨੇ ਕੁ ਪੈਸਿਆਂ ਦੀ ਆਪਾਂ ਜੇ ਮੰਨੀਏ ਤਾਂ ਕੀਮਤ ਕੀ ਸੀ? 20 ਲੱਖ ਦੇ ਆਸ ਪਾਸ ਕੀਮਤ ਹੈਗੀ ਸੀ। ਇਹ ਜੀ ਸਾਨੂੰ ਸੂਚਨਾ ਮਿਲੀ ਸੀਗੀ ਕਿ ਨਾਗਲੇ ਤੋਂ ਸੰਗਤੀਆ ਰੋਡ 'ਤੇ ਜਿਹੜੀ ਨਹਿਰ ਦੇ ਉੱਤੇ ਰੋਡ ਬਣੀ ਹੋਈ ਹੈ ਵੀ ਉਹਦੇ 'ਤੇ ਕੋਈ ਐਕਸੀਡੈਂਟ ਹੋ ਕੇ ਗੱਡੀ ਨੂੰ ਅੱਗ ਲੱਗੀ ਹੈ। ਤਾਂ ਅਸੀਂ ਇੱਥੇ ਆ ਕੇ ਦੇਖਿਆ ਕਿ ਆਡੀ ਕਾਰ ਹੈ ਅਤੇ ਉਹਦੇ ਜਿਹੜਾ ਚਾਲਕ ਸੀਗਾ ਬਲਕਾਰ ਸਿੰਘ ਭਟਾਲ ਕਲਾਂ ਦਾ, ਜਿਹੜਾ ਨਾਲ ਮੁੰਡਾ ਸੀਗਾ ਮਨਦੀਪ ਸਿੰਘ ਉਹ ਲੇਹਲ ਖੁਰਦ ਹੈ, ਅਤੇ ਉਹ ਸਹੀ ਸਲਾਮਤ ਨੇ ਬਚਾਅ ਹੋ ਗਿਆ, ਪਰ ਗੱਡੀ ਪੂਰੀ ਤਰ੍ਹਾਂ ਜਲ ਕੇ ਖਾਕ ਮਤਲਬ ਹੋ ਚੁੱਕੀ ਹੈ ਤੁਹਾਡੇ ਸਾਹਮਣੇ ਹੈ। ਸਰ ਨੰਬਰ ਕੀ ਹੈ ਗੱਡੀ ਦਾ? ਗੱਡੀ ਦਾ ਨੰਬਰ ਹੈਗਾ CH01BR0250। ਕਿਵੇਂ ਕਾਬੂ ਪਾਇਆ ਸਰ? ਦੇਖੋ ਅੱਗ 'ਤੇ ਕਾਬੂ ਜਿਹੜੇ ਲੋਕ ਇੱਥੇ ਇਕੱਠੇ ਹੋਏ ਗਏ ਉਹਨਾਂ ਨੇ ਇੱਥੇ ਨਹਿਰ 'ਚੋਂ, ਵੈਸੇ ਪਾਣੀ ਘੱਟ ਹੈ, ਇੱਥੋਂ ਕੁਛ ਪਾਣੀ ਮਾਰ ਕੇ ਕੁਛ ਮਿੱਟੀ ਮਾਰ ਮਾਰ ਕੇ ਬੁਝਾਇਆ ਅਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਆ ਗਈ ਹੈ ਅਤੇ ਪੂਰਾ ਚੰਗੀ ਤਰ੍ਹਾਂ ਹੁਣ ਆ ਕੇ ਫਾਇਰ ਬ੍ਰਿਗੇਡ ਨੇ ਅੱਗ ਬੁਝਾਤੀ ਹੈ ਅਤੇ ਜਾਨੀ ਮਾਲ ਤੋਂ ਬਚਾਅ ਹੋ ਗਿਆ, ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਗੱਡੀ ਬੁਰੀ ਤਰ੍ਹਾਂ ਨਸ਼ਟ ਹੋ ਗਈ। ਕਿੰਨੇ ਲੋਕ ਸਵਾਰ ਸੀ? ਇਹਦੇ 'ਚ ਦੋ ਬੰਦੇ ਸਵਾਰ ਸੀਗੇ, ਦੋਨੇ ਸਹੀ ਨੇ।